एक किसी बचन पढ़ने हैं, इस संसार च घड़े, चलो रह रास भी शब्द है, तित सरवरड़ पहले निवासा पानी पावक तिन्हें किया पंकज मो पग नहीं चल है, चिक्कड़ कह पैर चलते नहीं पे, हम देखा मैं वेखना पिया, हम देखा तै डूब गले, असी वेखने किन्ने ए डूब गए। पर गुरु अर्जुन देव का एक बचन होंगे, नदी तरंदड़ी मेंढा खोज ना खुंभ है मंझ मुहब्बत तेरी। ये अर्थ कि गुरु नानक साहब कहते चिक्कड़ कह पैर विच धस गए डुब गए, तो गुरु अर्जुन देव कहते नहीं नहीं मैं तो तुरिया जाना, मेरा तो पैर भी कोई नहीं भेजता चिक्कड़ दे विच। हुण ये दोनों बचना समझन लई उते कह मंझ मुहब्बत तेरी, ये चिक्कड़ ता नहीं मैनू मैलिया करदा क्योंकि मेरे सीने विच तेरा प्यार तेरी मुहब्बत कह। उते चिक्कड़ विच ता बंदा डुबदा पिया है कि हर बिसरत तेरे गुण गलिया, जदो खड़ी विसर जाएगा सच्ची मुची पंकज मोह पग नहीं चल है, तो जदों परमात्मा चेते आवेगा चिक्कड़ स्पर्श भी नहीं कर सकता। नदी तरंदड़ी मेंढा खोज ना खुंभ है मंझ मुहब्बत तेरी, तै सह चरनी मेंढा खीड़ा सीतम हर नानक तुलहा। बेड़ी फिर बेनती है कि गुरु ग्रंथ साहब दे थाल विच सब तो पहला सच, हुण वह सच केड़ा, उन्हूं गुरदेव शुरू करदे आ कि आद सच जुगाद सच है भी सच नानक होसी भी सच। जिहड़ा सच शब्द भी नहीं सी बनिया उदू पहला भी सच सी, जदों ट्रुथ शब्द भी नहीं उदू पहला भी वह सच है, सत नाम नहीं सी उदू पहला भी सच सी, पहला भी सच सृष्टि के मोढ़े सच, टाइम तो पहला भी सच, अज भी सच, आने वाले समय विच भी सच रहेगा। एक तो सच का मतलब वह होंद जिन्हें कदी भी खत्म नहीं होना। हुण की कली असी होंद की गल करके इखलाकी जीवन विच सच नहीं कमावांगे तो सिरे नहीं लगना। हुण इहदे विच सत दा भोजन कह, सुनो गुरदेव ने कहा किरत ना माड़ी करी, किसे दा हक खो के ना खाई, इह सत दे नाल जुड़िया है। हक पराया नानका उस सुअर उस गाए, गुरपीर खामा ता भरे जा मुरदार ना पाए जा मुरदार ना खाए। गुरु ने कहा कि भिखारी बन के मंगी ना, एक काम कर सच यही कि ज्ञान विखोना गावे गीत भुखे मुल्ला घरे मसीत मखट्टू होए कै कन पड़ाए, फकर करे होर जात गवाए गुरपीर सदाए मंगण जाए ता कै मूल ना लगी है पाए। ये सत नाल जुड़े शब्द ने, ता कै मूल ना लगी है पाए, काल खाए किच हथों दे नानक राह पछाणे से, ये सत नाल जुड़िया है। गुरु ने कहा तेरा करैक्टर उच्चा होवे, ਇਹ ਸੱਤ ਨਾਲ ਜੁੜਿਆ ਸ਼ਬਦ ਹੈ। ਪਰ ਤਰਿਆ ਰੂਪ ਨਾ ਪੇਖ ਹੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਗਾਛੋ ਪੁੱਤਰੀ ਰਾਜਕੁਮਾਰ ਨਾਮ ਭਣੋ ਸੱਚ ਦੋਤ ਸਵਾਰ। ਮੇਰੀ ਬੇਨਤੀ ਸੱਚ ਨਾਲ ਜੁੜੇ ਕੋਈ ਸ਼ਬਦਾਂ ਦੀ ਬੜੀ ਵਿਆਖਿਆ ਹੈ, ਉਹਦੇ ਵਿੱਚ ਤੁਹਾਡਾ ਸਾਡਾ ਕਿਰਤਕ ਵੀ ਆਏਗੀ, ਸਾਡਾ ਪਰਿਵਾਰਕ ਜੀਵਨ ਵੀ ਆਵੇਗਾ, ਸਾਡਾ ਇਖਲਾਕੀ ਜੀਵਨ ਵੀ ਆਵੇਗਾ। ਮੈਂ ਅਗਲੀ ਬੇਨਤੀ ਕਰਦਿਆਂ ਕਿ ਜਪਜੀ ਸਾਹਿਬ ਦੀ 78ਵੀਂ ਪੌੜੀ ਜਿਹੜੀ ਹੈ, असी बड़ी वारी उहदी कथा कीती, उह सत गुण जिहदी जिंदगी च आ गए ने, सच इह वे उह गुरु ग्रंथ साहिब विचों सत दा भोजन छकदा पिया। उह सत गुण भी सत ने, उहदे विच उच्चा आचरण जत, उहदे विच धीरज, उहदे विच ज्ञान, उहदे विच मत, उहदे विच प्रेम, उहदे विच पहो, उस विच तप दी अग्नि, सत कट्ठे होण। देखो शब्द है जत पहारा धीरे सुनियार, अहरण मत वेद हथियार, पाओ खला अगन तपताओ, भांडा पाओ अमृत तित ढाल, घड़िए शब्द सच्ची टकसाल, जिनको नदर करम तिनकार नानक नदरी। नदर नाल थोड़े जे दे अखरी अर्थ कर जाना, इत्थे सोना घड़न की उदाहरण दिती, गहने की कीमत किवें पाएगी जदों घड़िया जाएगा। महाराज कहिंदे तू अपनी जिंदगी नूं घड़न दा यतन कर, उस विच सब तो पहला जिन्हें सच विच जीवन घड़ना है उहदे कोल जत पहारा दा अर्थ इंद्रियां दा संयम होना बहुत लाजमी है। यह भोजन गुरु ग्रंथ साहिब च पिया है भी किवें उस इंद्रियां नूं काबू करना। धीरे सुनियार,
ਉਹਦੇ ਕੋਲ ਦੂਜਾ ਗੁਣ ਕੋਣਾ ਧੀਰਜ ਬਹੁਤ ਜ਼ਰੂਰੀ ਹੈ। ਐਰਨ ਮਤ ਭਾਵੇਂ ਇਹ ਉਦਾਹਰਨਾਂ ਸਾਰੀਆਂ ਸੋਨੇ ਘੜਨ ਦੇ ਸੁਨਾਰੇ ਦੇ ਉਜਾਰਾਂ ਨਾਲ ਸੰਬੰਧਿਤ, ਐਰਨ ਮਤ ਉਹਦੀ ਮਤ ਐਰਨ ਵਰਗੀ ਅਡੋਲ ਹੋਵੇ, ਸੱਟ ਵੱਜੇ ਪਰ ਉਹ ਡੋਲੇ ਨਾ। ਵੇਦ ਹਥਿਆਰ ਉਹਦੇ ਕੋਲ ਗਿਆਨ ਦਾ ਹਥੌੜਾ ਹੋਵੇ। ਫਿਰ ਬੇਨਤੀ ਸੁਣੋ, ਜੱਤ ਦੀ ਦੁਕਾਨ ਹੋਵੇ, ਧੀਰੇ ਦਾ ਸੁਨਾਰ ਹੋਵੇ, ਅਡੋਲ ਮਤ ਐਰਨ ਹੋਵੇ, ਗਿਆਨ ਦਾ ਹਥੌੜਾ ਹੋਵੇ, ਭਉ ਖੱਲਾ ਪਰਮਾਤਮਾ ਦੇ ਭੈ ਦੀ ਧੋਕਣੀ ਹੋਵੇ, ਜਿਹਦੇ ਨਾਲ ਸੁਨਾਰ ਵੀਰ ਅੱਗ ਤੇਜ਼ ਕਰਦਾ ਹੈ, ਅਗਨ ਤਪ ਤਾਓ ਗੁਰੂ ਸੇਵਾ ਦੀ ਤਪੱਸਿਆ ਦੀ ਅੱਗ ਹੋਵੇ। ਅਤੇ ਅਗਲਾ ਮਹਾਰਾਜ ਬਚਨ ਕਰਦੇ ਆ, ਭਾਂਡਾ ਪਾਓ ਪ੍ਰੇਮ ਦਾ ਭਾਂਡਾ ਹੋਵੇ, ਸੱਤ ਇਕੱਠੇ ਹੋ ਜਾਣਗੇ ਪਿਆਰਿਓ, ਫਿਰ ਸਮਝ ਪਏਗੀ ਸੱਤ ਦਾ ਭੋਜਨ ਕੀ ਹੈ। ਭਾਂਡਾ ਪਾਓ ਅੰਮ੍ਰਿਤ ਤਿਤ ਢਾਲ, ਉਹਦੇ ਵਿੱਚ ਅੰਮ੍ਰਿਤ ਢਲੇਗਾ। ਘੜੀਏ ਸ਼ਬਦ ਸੱਚੀ ਟਕਸਾਲ, ਇੱਥੇ ਸ਼ਬਦ ਅਰਥ ਕੱਲ ਕੀਤਾ ਸੀ, ਉਹਦੀ ਸ਼ਖਸੀਅਤ, ਉਹਦੀ ਪਰਸਨੈਲਿਟੀ, ਉਹਦਾ ਜੀਵਨ ਘੜਿਆ ਜਾਏਗਾ, ਜਿਹਦੀ ਜ਼ਿੰਦਗੀ 'ਚ ਸੱਤ ਗੁਣ ਆ ਜਾਣਗੇ। ਪਰ ਯਾਦ ਰੱਖੋ, ਅੰਮ੍ਰਿਤ ਉਹਦੇ 'ਚ ਵੀ ਕਿਹਾ, ਜੇ ਇਹ ਗੁਣ ਹੋਣਗੇ ਤਾਂ ਅੰਦਰ ਨਾਮ ਅੰਮ੍ਰਿਤ ਦੀ ਕਿਰਪਾ ਵਰਤੇਗੀ। ਮੇਰੀ ਬੇਨਤੀ ਹੈ, ਸੱਤ ਨਾਲ ਜੁੜੇ ਸ਼ਬਦ ਸਾਡੀ ਕਿਰਤ ਨਾਲ, ਸਾਡੇ ਇਖਲਾਕ ਨਾਲ, ਸਾਡੇ ਵਿਚਰ ਨਾਲ। ਉਸ ਤੋਂ ਅਗਲਾ ਬਚਨ ਹੈ ਜੀ, ਸੰਤੋਖ ਹੈ। ਤੁਸੀਂ ਦੇਖੋ ਬਾਣੀ 'ਚ ਨਾ ਤਕਰੀਬਨ ਜਦੋਂ ਪਾਠ ਕਰੋਗੇ, ਸੱਤ ਅਤੇ ਸੰਤੋਖ ਇਕੱਠਾ ਆਵੇਗਾ, ਜਪ ਅਤੇ ਤਪ ਇਕੱਠਾ ਆਵੇਗਾ, ਦਾਨ ਅਤੇ ਇਸ਼ਨਾਨ ਇਕੱਠਾ ਆਵੇਗਾ, ਇਹ ਬੜੇ ਸ਼ਬਦ ਇਕੱਠੇ ਹੋਣਗੇ। ਕਿਉਂਕਿ ਸੱਤ ਵਿੱਚੋਂ ਉਪਜਿਆ ਸੰਤੋਖ ਹੀ ਸੰਤੋਖ ਹੈ। ਮਜਬੂਰੀ ਨਾਲ ਹੋ ਕੇ ਲੈ ਕੇ ਕਹਿਣਾ ਕੋਈ ਨਹੀਂ ਰੱਬਾ ਸਬਰ ਕਰਕੇ ਬੈਠੇ ਹੋ, ਸਬਰ ਨਹੀਂ ਹੁੰਦਾ, ਉਹ ਉਲਾਮਾ ਹੁੰਦਾ ਹੈ। ਹੁਣ ਸੱਤ ਵਿੱਚੋਂ ਸੰਤੋਖ ਨਿਕਲਣਾ, ਹੁਣ ਚਾਹੁੰਦਾ ਮੈਂ ਮੈਨੂੰ ਆਹ ਕੁਝ ਮਿਲੇ, ਮਿਲਿਆ ਨਹੀਂ, ਅਤੇ ਜਿਹਨੂੰ ਮਿਲ ਗਿਆ ਉਹਨੂੰ ਮੈਂ ਬਾਹਰ ਲੋਕਾਂ 'ਚ ਕਹਿਣ ਲੱਗ ਪਾ, ਛੱਡੋ ਜੀ ਇਹ ਤਾਂ ਲਾਲਚੀ ਬੰਦਾ, ਜੇ ਕਪਟੀ ਬੰਦਾ, ਜੇ ਕੌਡੀਆਂ ਜੋੜ ਜੋੜ ਕੇ ਮਰ ਚੱਲਾ, ਅਸੀਂ ਸੰਤੋਖ 'ਚ ਰਹਿੰਦੇ ਹਾਂ। ਬਸ ਉਹ ਉਦਾਹਰਨ ਜੀ, ਲੂੰਬੜੀ ਵਾਲੀ ਅੰਗੂਰ ਖੱਟੇ ਨੇ ਕਿਉਂਕਿ ਹੱਥ ਕੋਈ ਨਹੀਂ ਅੱਪੜਿਆ। ਮੇਰੀ ਬੇਨਤੀ ਹੈ, ਸੱਤ ਵਿੱਚੋਂ ਸੰਤੋਖ ਨਿਕਲੇ ਉਹ ਸੱਚਮੁੱਚ ਸੰਤੋਖ ਹੈ। ਮਜਬੂਰੀ ਬਸ ਪੱਲੇ ਕੁਛ ਨਹੀਂ, ਅਤੇ ਕਈ ਜਾਣਾ ਨਹੀਂ ਜੀ ਮੈਂ ਤਾਂ ਸੰਤੋਖ 'ਚ ਰਹਿੰਦਾ ਵਾਂ, ਸੱਤ ਵਿੱਚੋਂ ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ, ਸੱਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਸੱਚ ਵਿੱਚੋਂ ਸੰਤੋਖ ਨਿਕਲੇ, ਮੈਂ ਇਹਦੀ ਵਿਆਖਿਆ ਥੋੜ੍ਹੀ ਜਿਹੀ ਹੋਰ ਕਰਨਾ। ਦੇਖੋ, ਸੱਚ ਵਿੱਚੋਂ ਜਦੋਂ ਸਿਮਰਨ 'ਚ ਜੁੜਾਂਗੇ, ਉਦੋਂ ਸਾਡੇ ਅੰਦਰ ਨੂੰ ਇੰਨੀ ਕੁ ਸੰਤੁਸ਼ਟੀ ਮਿਲੇਗੀ, ਇੰਨਾ ਕੁ ਸ਼ਾਂਤ ਹੋ ਜਾਏਗਾ। ਮੇਰਾ ਖਿਆਲ ਅਰਬਾਂ ਇਕੱਠੇ ਕਰਨ ਵਾਲਾ ਵੀ ਇੰਨਾ ਸ਼ਾਂਤ ਨਹੀਂ, ਜਿੰਨਾ ਕੋ ਪਰਮਾਤਮਾ ਦੀ ਇਬਾਦਤ ਕਰਨ ਵਾਲਾ ਸੁੱਕੀ ਰੋਟੀ ਖਾ ਕੇ ਸ਼ਾਂਤ ਹੋਵੇਗਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ ਕਬੀਰ ਸਾਹਿਬ ਦਾ, ਉਸ ਵਿੱਚ ਇੱਕ ਹੈ ਚੱਕਰਵਰਤੀ ਸਮਰਾਟ ਦੀ ਵਾਈਫ ਰਾਣੀ, ਦੂਜੀ ਹੈ ਧਰਮਸ਼ਾਲਾ ਵਿੱਚ ਲੰਗਰ ਦੇ ਭਾਂਡਿਆਂ ਵਿੱਚ ਪਾਣੀ ਭਰਨ ਵਾਲੀ, ਦੋਨਾਂ ਦੀ ਬਰਾਬਰਤਾ ਦਾ ਜ਼ਿਕਰ ਕੀਤਾ। ਸੰਤੋਖ ਕੀ ਹੈ? ਉੱਥੇ ਬਚਨ ਹੈ, ਕਬੀਰ ਖੈ ਗਏ ਬਾਹਨ ਸਗਨ ਘਨ, ਛਤਰਪਤੀ ਕੀ ਨਾਰ। ਛਤਰਪਤੀ ਜਿਹਦੇ ਸਿਰ 'ਤੇ ਛਤਰ ਹੈ, ਉਹਦੀ ਇਸਤਰੀ, ਉਹਦੇ ਕੋਲ ਹੈ ਅਰਥੇ ਹੱਥ ਆ ਘੋੜੇ, ਹਾਥੀ, ਅਨੇਕਾਂ ਅਸਵਾਰੀਆਂ ਰੱਥ ਹੈ। ਗਏ ਬਾਹਨ ਸਗਨ ਘਨ, ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਕਹਿੰਦੇ ਨੇ ਹਰ ਜਨ ਕੀ ਪਨਹਾਰ, ਪਰਮਾਤਮਾ ਦੇ ਇਉਂ ਕਹਿ ਲਓ ਸੱਤ ਸੰਗਤ ਵਿੱਚ ਪਾਣੀ ਧੋਣ ਵਾਲੀ, ਬੰਦਗੀ ਕਰਨ ਵਾਲੀ ਔਰਤ, ਉਹਦਾ ਮੁਕਾਬਲਾ ਚੱਕਰਵਰਤੀ ਸਮਰਾਟੇ ਸਮਰਾਟ ਦੀ ਰਾਣੀ ਨਹੀਂ ਕਰ ਸਕੇਗੀ। ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਪੁੱਛਿਆ ਜੀ ਕਿਉਂ? ਇੱਕ ਪਾਣੀ ਭਰਨ ਵਾਲੀ, ਇੱਕ ਦੇ ਬੂਹੇ ਅੱਗੇ ਸਿਪਾਹੀ ਖਲੋਤੇ। ਅੱਗੋਂ ਫਿਰ ਉੱਤਰ ਦਿੰਦੇ ਆ ਭਗਤ ਜੀ, ਕਹਿਣ ਲੱਗੇ ਨ੍ਰਿਪ ਨਾਰੀ ਕਿਉਂ ਨਿੰਦੀਐ। ਛਤਰਪਤੀ ਰਾਜੇ ਦੀ ਔਰਤ ਦੀ ਨਿੰਦਿਆ ਕਿਉਂ? ਹਰ ਚੇਰੀ ਕਿਉਂ ਮਾਨ, ਹਰ ਚੇਰੀ ਪ੍ਰਭੂ ਦੀ ਸੇਵਕਾ, ਬੰਦਗੀ ਕਰਨ ਵਾਲੀ, ਪਾਣੀ ਢੋਣ ਵਾਲੀ ਔਰਤ, ਉਹਨੂੰ ਮਾਨ ਕਿਉਂ? ਕਹਿਣ ਲੱਗੇ ਉਹ ਮਾਂਗ ਸਵਾਰ ਹੈ ਬਿਖੈ ਕੋ ਉਹ ਸਿਮਰੈ ਹਰਨਾਮ। ਚੱਕਰਵਰਤੀ ਸਮਰਾਟ ਦੀ ਔਰਤ ਸਭ ਕੁਝ ਪਾ ਕੇ ਵੀ ਵਾਸ਼ਨਾ ਦੇ ਵਿੱਚ ਗਲਤਾਨ ਹੈ, ਇਹਦੇ ਨਾਲ ਤਾਂ ਉਹ ਚੰਗੀ ਜਿਹੜੀ ਪਾਣੀ 'ਚ ਭਿੱਜੀ ਘੱਟੋ ਘੱਟ ਸੰਤੁਸ਼ਟੀ ਦੀ ਜ਼ਿੰਦਗੀ ਜੀ ਰਹੀ ਹੈ। ਮੈਂ ਬੇਨਤੀ ਕਰਾਂਗਾ, ਸੱਚ ਵਿੱਚੋਂ ਨਿਕਲਿਆ ਸੰਤੋਖ ਹੀ ਸੰਤੋਖ ਹੈ।
ਮਜਬੂਰੀ ਦੀ ਸ਼ਬਦਾਵਲੀ ਕੋਈ ਨਹੀਂ ਸੰਤੋਖ। ਉਹ ਬੰਦਾ ਕਲਪਨਾ ਬਚਾਉਣ ਵਾਸਤੇ ਕਹਿੰਦਾ ਨਹੀਂ ਨਹੀਂ ਅਸੀਂ ਤਾਂ ਸਬਰ 'ਚ ਰਹਿੰਦੇ ਹੁੰਦੇ, ਉਹਦੀ ਕਲਪਨਾ ਸ਼ਬਦ ਥੱਲੇ ਸਬਰ ਸ਼ਬਦ ਥੱਲੇ ਕਿਵੇਂ ਬੰਦੇ ਬੰਦ ਹੋਵੇਗੀ। ਸੱਚ ਵਿੱਚੋਂ ਸੰਤੋਖ ਨਿਕਲੇ, ਸਿਮਰਨ ਵਿੱਚੋਂ ਸੰਤੁਸ਼ਟੀ ਪੈਦਾ ਹੋਵੇ। ਪਰ ਦੇਖੋ ਇਹ ਸੰਤੋਖ ਦਾ ਭੋਜਨ ਹੈ, ਇਹਨੂੰ ਫਿਰ ਸੁਣਿਓ। ਉੱਥੇ ਵੀ ਅਸੀਂ ਵੇਖਿਆ ਸੀ ਸੰਤੋਖ ਦਾ ਸੰਬੰਧ ਇਕੱਲਾ ਰੋਟੀ ਨਾਲ ਨਹੀਂ, ਸੰਤੋਖ ਦਾ ਸੰਬੰਧ ਰਾਜ ਪਦਵੀ ਨਾਲ ਨਹੀਂ, ਸੰਤੋਖ ਦਾ ਸੰਬੰਧ ਜਿਹੜਾ ਹੈ ਕੇਵਲ ਪਦਾਰਥ ਨਾਲ ਨਹੀਂ। ਸੰਤੋਖ ਇੱਕ ਅੰਦਰ ਦੀ ਉਹ ਅਵਸਥਾ ਹੈ ਗੁਰਮੁਖੋ, ਜਿੱਥੇ ਪਹੁੰਚਿਆ ਹੋਇਆ ਬੰਦਾ ਇੰਦਰੀਆਂ ਦੇ ਤੌਰ 'ਤੇ ਵੀ ਪੂਰਨ ਤੌਰ 'ਤੇ ਸੰਤੁਸ਼ਟ ਹੋ ਜਾਂਦਾ। ਜੀਵ ਰੱਜ ਗਈ, ਸਰਵਣ ਰੱਜ ਗਏ, ਅੱਖਾਂ ਰੱਜ ਗਈਆਂ, ਇੰਦਰੀ ਰੱਜ ਗਈ। ਸੰਤੋਖ ਦਾ ਅਰਥ ਜਿਹਨੂੰ ਬਾਬਾ ਜੀ ਨੇ ਨਿਹਾਲ ਸ਼ਬਦ ਵਰਤਿਆ ਕਿ ਆਪਣੀ ਜ਼ਿੰਦਗੀ ਵਿੱਚ ਮੁਕੰਮਲ ਤੌਰ 'ਤੇ ਇੰਨਾ ਕੁ ਸੰਤੁਸ਼ਟ ਹੋ ਗਿਆ, ਪਰਮਾਤਮਾ ਨੇ ਉਹਦੇ ਅੰਦਰ ਦੇ ਸਾਰੇ ਫੁਰਨੇ ਮੇਟ ਕੇ ਰੱਖ ਦਿੱਤੇ। ਜਿੱਥੇ ਸੰਤੋਖ ਹੋਵੇ ਪਿਆਰਿਓ ਉੱਥੇ ਰਸ ਬੜਾ ਭਰਦਾ ਜੇ, ਜਿੱਥੇ ਸਬਰ ਕੋਈ ਨਹੀਂ ਨਾ ਉੱਥੇ 36 ਪ੍ਰਕਾਰ ਦੇ ਭੋਜਨ 'ਚ ਵੀ ਕੁਛ ਨਹੀਂ। ਦਾਸ ਨੇ ਇੱਕ ਵਾਰ ਬੇਨਤੀ ਕੀਤੀ ਕਿ ਸੇਵਾ ਪੰਥੀਆਂ ਦੇ ਸਾਹਿਤ ਵਿੱਚ ਇੱਕ ਸਾਖੀ ਹੈ ਕਿ ਕਿਸੇ ਦਿਹਾੜੀ ਕਰਨ ਵਾਲੇ ਪੁਰਸ਼ ਨੇ, ਕਿਰਤ ਕਰਕੇ ਰੋਟੀ ਖਾਣ ਵਾਲੇ ਪੁਰਸ਼ ਨੇ ਕਿਸੇ ਸਾਧੂ ਦੀ ਉਪਮਾ ਸੁਣ ਕੇ ਉਹਨੂੰ ਆਪਣੇ ਘਰ ਵਿੱਚ ਆਮੰਤ੍ਰਿਤ ਕੀਤਾ ਵੀ ਭੋਜਨ ਛਕਣ ਲਈ, ਵੀ ਸਾਡੇ ਘਰ ਪ੍ਰਸ਼ਾਦਾ ਛਕੋ। ਉਹ ਚਲਾ ਗਿਆ। ਹੁਣ ਜਿਸ ਵਕਤ ਪ੍ਰਸ਼ਾਦਾ ਪਰੋਸ਼ ਕੇ ਲਿਆਂਦਾ, ਉਹ ਕਿਰਤੀ ਦਾ ਬੰਦਾ ਸੀ ਜੀ, ਉਹਦੇ ਘਰ 36 ਪ੍ਰਕਾਰ ਦਾ ਤਾਂ ਕੁਝ ਹੈ ਹੀ ਨਹੀਂ। ਉਹਨੇ ਥਾਲੀ 'ਚ ਜੋ ਕੁਝ ਸੀ ਰੱਖ ਦਿੱਤਾ ਅਤੇ ਸਾਧੂ ਨੇ, ਸੋ ਕਾਲਡ ਸਾਧੂ, ਖੌਤੀ ਤਥਾ ਕਥਿਤ ਕਹਿ ਲਓ, ਉਹਨੇ ਬੁਰਕੀ ਤੋੜਨੀ ਸੀ ਅਜੇ, ਜਦੋਂ ਦੇਖਿਆ ਵੀ ਇਹਦੇ ਕੌਲੀ ਇੱਕ ਅੱਧੀ ਪਈ ਹੈ, ਕਟੋਰੀ ਇੱਕ ਹੈ। ਕਹਿੰਦਾ ਬਸ ਆਹ ਕੋ ਜੀ, ਮੈਂ ਤਾਂ ਇੰਨੇ ਵੱਡੇ ਬੰਦਿਆਂ ਦੇ ਨਿਉਤੇ ਛੱਡ ਕੇ ਤੇਰੇ ਘਰ ਆਇਆ, ਆਹ ਕੁਛ ਹੀ। ਉਹ ਹੱਥ ਜੋੜ ਕੇ ਕਹਿੰਦਾ ਮਹਾਰਾਜ, ਜੋ ਮੇਰੇ ਗਰੀਬ ਦੀ ਕਿਰਤ ਸੀ ਮੈਂ ਛਕਾ ਦਿੱਤਾ। ਉਹ ਕਹਿੰਦਾ ਫਿਰ ਇਹ 'ਚ ਕੀ ਸਵਾਦ ਆਉਣਾ। ਉਹ ਗ੍ਰਿਸ਼ਤੀ ਕਹਿੰਦਾ ਸਵਾਦ ਆਵੇਗਾ ਆਪਣੇ ਕੋਲੋਂ ਵੀ ਕੁਝ ਪਾ ਲਓ। ਸਾਧੂ ਨੂੰ ਕਹਿੰਦਾ ਆਪਣੇ ਕੋਲੋਂ ਕੁਛ ਪਾਓ। ਉਹ ਤਮਕ ਉੱਠਿਆ, ਬਲ ਉੱਠਿਆ, ਉਹ ਇੱਕੋ ਦਮ ਆਪਣੇ ਜਿਹੜਾ ਚੋਲਾ ਜਿਹਾ ਪਾਇਆ ਸੀ ਉਹਦੀਆਂ ਜੇਬਾਂ ਬਾਹਰ ਕੱਢ ਕੇ ਨਾ ਪੁੱਠੀਆਂ, ਕਹਿੰਦਾ ਮੈਂ ਬਿਰਖਤ ਹਾਂ, ਤੂੰ ਇਹ ਸ਼ਬਦ ਮੈਨੂੰ ਕਿਵੇਂ ਕਹਿ ਦਿੱਤੇ, ਮੇਰੇ ਜੇਬ ਵਿੱਚ ਤਾਂ ਕਦੀ ਇੱਕ ਕੌਡੀ ਇੱਕ ਟਕਾ ਵੀ ਨਹੀਂ। ਉਹ ਕਹਿੰਦਾ ਮੈਂ ਕਿਹੜਾ ਕਹਿੰਦਾ ਰੋਟੀ 'ਚ ਟਕੇ ਪਾਓ। ਉਹ ਕਹਿੰਦਾ ਤੂੰ ਆਪੀ ਤਾਂ ਕਿਹਾ ਆਪਣੇ ਕੁਝ ਪਾ। ਉਸ ਗ੍ਰਿਸ਼ਤੀ ਨੇ ਕਿਹਾ ਸੰਤ ਜੀ ਇਹਦੇ 'ਚ ਟਕੇ ਨਾ ਪਾਓ, ਇਹਦੇ ਵਿੱਚ ਅੰਦਰ ਦਾ ਸਬਰ ਪਾਲੋ, ਜੇ ਸਬਰ ਪਾਲੋਗੇ ਤਾਂ ਸੁੱਕੀ ਰੋਟੀ ਵੀ ਅੰਮ੍ਰਿਤ ਬਣ ਜਾਏਗੀ। ਇੰਨੀ ਕਮਾਈ ਕੀਤੀ ਤੁਹਾਡੇ ਕੋਲ ਸੰਤੋਖ ਵੀ ਨਹੀਂ। ਮੈਂ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਥਾਲ ਵਿੱਚ 7 ਹੈ, ਇਹ ਸਿਰਫ ਅਸੀਂ ਟਿਊਕ ਮਾਤਰ ਲਈਏ, ਫਿਰ ਇਹਦੀ ਵਿਆਖਿਆ ਡਿਟੇਲ ਨਾਲ ਕਿਤੇ ਕਰਾਂਗੇ। ਇਹਦੇ ਵਿੱਚ ਸੰਤੋਖ ਹੈ, ਇੱਥੇ ਇੰਦਰੀਆਂ ਵੀ ਰੱਜਦੀਆਂ ਨੇ, ਮਨ ਵੀ ਰੱਜਦਾ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਸੱਚੀ ਮੁੱਚੀ ਸ਼ਾਂਤੀ ਆ ਜਾਂਦੀ ਹੈ, ਤ੍ਰਿਪਤ ਹੋ ਜਾਂਦਾ ਬੰਦਾ। ਮੈਂ ਬੇਨਤੀ ਕਰਾਂਗਾ ਇਹਦੇ ਵਿੱਚ 7 ਦਾ ਭੋਜਨ ਖਾਵੇਂ ਖਰਚਾ ਰਲ ਮਿਲ ਪਾਓ ਭਾਈ, ਜੇ ਆਪ ਜੀ 7 ਕਮਾਓਗੇ ਇਹ ਘਟੇਗਾ ਨਹੀਂ। ਦੁਕਾਨ 'ਤੇ ਬੈਠੇ ਜੇ 7 ਸੰਤੋਖ ਹੋਵੇਗਾ, ਸਬਰ ਵਿੱਚ 7 ਸੰਤੋਖ ਹੋਵੇਗਾ, ਤੁਹਾਡੇ ਨੇੜੇ ਰਹਿਣ ਵਾਲਾ ਬੰਦਾ ਉਹ ਗੁਣ ਜ਼ਰੂਰ ਗ੍ਰਹਿਣ ਕਰੇਗਾ। ਜੋ ਕੁਝ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਤੁਹਾਡੇ ਰਹੀ ਕਿਸੇ ਹੋਰ ਦਾ ਵੀ ਭੋਜਨ ਬਣ ਜਾਏਗਾ। ਇਹ ਘਟਦਾ ਨਹੀਂ, ਵੱਧ ਹੀ ਵੱਧਦਾ। ਪਹਿਲਾ 7, ਦੂਜਾ ਸੰਤੋਖ, ਤੀਸਰੀ ਬੇਨਤੀ ਮੈਂ ਕੀਤੀ ਵਿਚਾਰ। ਵਿਚਾਰ ਦੇ ਅਰਥ ਮੈਂ ਕੁਚਰਚਾ ਨਹੀਂ ਕਰਾਂਗਾ। ਵਿਚਾਰ ਤਾਂ ਸ਼ਬਦ ਹੀ ਬੜੇ ਕਮਾਲ ਦਾ ਹੈ। ਡਿੱਠੈ ਮੁਕਤ ਨਾ ਹੋਵੀ, ਜਿੱਚਰ ਸ਼ਬਦ ਨਾ ਕਰੇ ਵਿਚਾਰ। ਪਰ ਇਸ ਗੱਲ ਨੂੰ ਸੱਚ ਮੰਨੋ, ਜਿੰਨੀ ਦੇਰ ਤੱਕ ਉਸ ਗਿਆਨ ਨੂੰ ਸਾਡੀ ਜ਼ਿੰਦਗੀ 'ਚ ਪੈਦਾ ਨਹੀਂ ਕਰਦੇ, ਉਨੀ ਦੇਰ ਤੱਕ ਮੁਕਤੀ ਕਿਵੇਂ? ਗੁਰੂ ਗ੍ਰੰਥ ਸਾਹਿਬ 'ਚ ਅੱਖਾਂ ਮੀਟ ਕੇ ਕਿਸੇ ਗੱਲ ਨੂੰ ਨਹੀਂ ਮੰਨਿਆ, ਇੱਥੇ ਵਿਚਾਰ ਨਾਲ ਮੰਨਿਆ ਹੈ। ਸੁਣੋ, ਜਿਵੇਂ ਜਨੇਊ ਪਾਇਆ ਗਿਆ, ਗੁਰੂ ਨੇ ਇੱਕ ਵਿਚਾਰ ਪੈਦਾ ਕੀਤੀ, ਗਿਆਨ ਸਾਹਮਣੇ ਰੱਖਿਆ, ਕਹਿਣ ਲੱਗੇ ਤੂੰ ਮੈਨੂੰ ਜਨੇਊ ਪਾਉਣ ਆਇਆ, ਪਰ ਇਹ ਜਨੇਊ ਕੱਲ੍ਹ ਨੂੰ ਸੜ ਜਾਣਾ, ਮੈਲਾ ਹੋ ਜਾਣਾ, ਇਹਨੇ ਟੁੱਟ ਜਾਣਾ, ਗਲ ਜਾਣਾ। ਮੈਂ ਤੇਰੇ ਨਾਲ ਵਿਚਾਰ ਨਾਲ ਪੁੱਛਣਾ ਚਾਹੁੰਦਾ, ਮੈਨੂੰ ਉਹ ਜਨੇਊ ਪਾ ਕਿ ਸਰੀਰ ਲੱਕੜਾਂ ਵਿੱਚ ਸ਼ਮਸ਼ਾਨ ਘਾਟ ਸੜ ਜਾਏ ਪਰ ਜਨੇਊ ਆਤਮਾ ਦੇ ਨਾਲ ਜਾਏ। ਇੱਕ ਵਿਚਾਰ ਸੀ, ਇੱਕ ਚਰਚਾ ਨਹੀਂ ਸੀ।
दया कपा संतोख सूत जत गंडी सत वट ए जनेऊ जी का खई ता पांडे कत। एक विचार से देखो गुरु साहब ने विचार नू बड़ी अहमियत दिती। वह विचार फोकी नहीं सी, एवें तर्क कर दिता मेरे वर्गा भी कह देगा आ लिया चीजा, पर गुरु ने जड़ी विचार दिती उस विचार दे पिछे रूहानियत दा खजाना सी, नाम से कला ब्राह्मण वीर नू नहीं किया, हिंदू ने नहीं किया। हजूर सुल्तानपुर जांदे नमाज पढ़न, मसीत भी जांदे, सारे असी सुनाने, उत्थे अल्लाह दा रब दा नाम लिया जांदा है। बाबे ने उस मसीत विच एक विचार शुरू कीती, उन्हें कहा असी नमाज पढ़ी तुसी हसे क्यों? सतगुरु कहिंदे मैं हसया इस करके हाँ जे बैठ के मारनिया सन ते बाहर मार लेंदे, सजदा कर देना, जे बनैना खलोना सी बाहर बैठ का मार लो, वर्जिश करो। वह कहन लगे दूजी फिर तुहीन, असी बैठका नहीं असी सजदे वे सी। गुरु ने कहा झूठ बोल दियो तुसी, कहने हद होगी। काजी कहिंदा मेरी सारी जिंदगी लंघ गई, दाढ़ी मेरी चिट्टी हो गई, उम्र तेरे तो वड्डी, महाराज की उम्र 32-33 साल सी। महाराज सच्चे पातशाह कहिंदे काजी जी झूठ ना बोलो, अंदर नूं पुछ के देखो, गले तो उत्ते कुरान निकलदी पई सी, गले तो थले मन जिहड़ा वह बछेरी के पिछे तुरिया फिरदा सी। भी घरदियां नूं कह के नहीं आया बछेरी, चलो सारे साखी बनने। नवाब नूं कह दिता तू घोड़े खरीदने, वह एक विचार है जी। उस विचार नूं तुसीं इह नहीं कहोगे एक कुराई है जी, एक कुतर्क करदा है। उस विचार विचों वो ज्ञान है कि जिदे विच कहा गया जे धर्म नूं कमान लगा तो सचमुच अंदरों अपने अल्लाह के सामने खलो के पुकार कर। कि जोगियां दे सामने एक विचार नहीं रखी, मुंदा संतोख शर्म पद झोली, ध्यान की करें विभूत, खिंता काल कुवारी काया जुगत डंडा। प्रतीत मैं बेनती करांगा गुरु ग्रंथ साहिब विच सच है, गुरु ग्रंथ साहिब दे थाल विच संतोख है, तीसरा गुरु ग्रंथ साहिब दे अंदर रूहानियत दा ज्ञान है, भंडारा है। पर ये तिने गल्लां नाम करके शोभनीक ने। जे मैं अखलाकी सच बोलना सिमरन नहीं करता वह सच विचों रस नहीं पैदा होना। इखलाकी मैं कहना संतोखी हाँ, अंदर सिमरन नहीं। गुरु साहब ने कहा ऐ दुनिया के लोगो तुहानू भोखे साडा उधार हो जाए, आओ मैं तुहानू थाल परोस के दे चलिया। पंज सदियां दे महापुरखां दा रब्बी ज्ञान है, तुसी कबीर नू पढ़ो तुहाडी तृप्ति कराएगा, तुसी जयदेव दा बोल पढ़ो उहदा भोजन तुहाडे अंदर नू तृप्त करेगा, तुसी बाबे फरीद नू पढ़ो तुहाडे अंदर नू तृप्त करेगा। मैं अगे बेनती करनी पाठ आपां करिए किवें। महाराज जी ने शब्द वरत्या कि थाल विच तिन वस्तु पईओ सत संतोख विचारो अमृत नाम ठाकुर का पयो। सत संतोख ते ज्ञान विचार दर्थ में ज्ञान कीते, अमृत नाम ठाकुर का पयो। इस विच नाम अमृत ज्ञानी फोका स्वीकार नहीं, इत्थे फोका संतोखी स्वीकार नहीं। इत्थे केवल दिमाग विचों सच की व्याख्या करने वाला परवान नहीं, इन्हां तिन्हां दा आधार जिहड़ा नाम अमृत है। जिवें पानी मिले ते सब्जी भाजी स्वादी बनदी, पानी तो बिना सब्जी किवें बनांगे, पानी तो बिना आटा किवें गुन्नांगे, पानी तो बिना फल किवें बनणगे। प्यारिओ पानी होवे बनस्पति भोजन किचन हर चीज़ रस नाल भर जांदी है। महाराज कहिंदे आ मैं इहदे विच नाम अमृत दा जल पा चलिया, जिहड़ा जल नूं वरतेगा उहदा सत वी रस वाला बन जाएगा।